हिमाचल दी पोएम है विवेक डी भारद्वाज ददाहू हिमाचल तो ने माई गॉड वो उन्होंने पोएम करफ्यू है वो कश्मीरी दोस्त अपने हिमाचल के दोस्त को खत लिखता है कि यार तुसी जे बापू दे गोडे करफ्यू लगा हुआ एहतियात रखो हल्दी पा के माता नू दे दियो हॉस्पिटल नहीं जाना पैना जे बापू दे गोडे दर्द करते हैं देसी घी माड़ा जिहा गर्म करके उत्थे ला दियो जे कोई तुहाडे मिलटरी वाले आउंदे आ तां थोड़ा जिहा दरवाजा खोलो हाँ जां ना दे विच ही जवाब दियो ओह हदायत करदा करदा मैं हैरान सी मैं कि यार कविता किधर नू जा रही आ पर अंत ते जिस वेले ओह कहदा ना कहिंदा कि बस थोड़े दिनां दी गल ए माई गॉड ਸਾਡਾ ਗੱਚ ਭਰਿਆ ਹੁੰਦਾ ਕਹਿੰਦਾ ਬਸ ਥੋੜ੍ਹੇ ਦਿਨਾਂ ਦੀ ਗੱਲ ਏ ਤੁਸੀਂ ਕਿਹੜਾ ਸਾਡੇ ਵਾਂਗ ਕਰਫਿਊ ਵਿੱਚ ਉਮਰ ਗੁਜ਼ਾਰ ਮਾਈ ਗੋਡ ਯਾਰ ਉਹ ਸਾਰੀ ਹੁਣ ਅਸੀਂ ਉਸ ਬੇਨਤੀ ਕਰਾਂਗਾ ਕਿ ਇਹ ਕਿਤਾਬ ਜਿਹੜੀ ਹੈ ਇਹਨੇ ਕਰੋਨਾ ਦੇ ਸਮਿਆਂ 'ਚ ਜਿਹਨੇ ਕਾਫੀ ਲੋਕਾਂ ਨੂੰ ਮੁਸੀਬਤਾਂ ਵੀ ਦਿੱਤੀਆਂ ਨੇ ਕਾਫੀ ਸੰਕਟ ਖੜੇ ਕੀਤੇ ਨੇ ਉਹਦੇ ਵਿੱਚੋਂ ਨਵੇਂ ਨਵੇਂ ਸ਼ਾਇਰ ਪੁਰਾਣੇ ਤਾਂ ਜਿਹੜੇ ਸੀ ਪਰ ਨਵੇਂ ਸ਼ਾਇਰਾਂ ਨੂੰ ਵੀ ਉਹਨੇ ਜਨਮ ਦਿੱਤਾ ਹੈ ਅਤੇ ਨਵੇਂ ਢੰਗ ਤਰੀਕੇ ਵੀ ਲੋਕਾਂ ਨੇ ਆਪਣੇ ਲੱਭੇ ਨੇ ਕਿ ਇਸ ਹਾਲਾਤ ਦੇ ਵਿੱਚ ਕਿਵੇਂ ਚੱਲਣਾ ਹੈ ਕਿੱਦਾਂ ਸੰਘਰਸ਼ਾਂ ਨੂੰ ਬਲ ਮਿਲਣਾ ਹੈ ਕਿੱਦਾਂ ਲੋਕਾਂ ਨੇ ਆਪਣੇ ਆਉਣ ਵਾਲੇ ਭਵਿੱਖ ਲਈ ਆਪਣੇ ਆਉਣ ਵਾਲੇ ਸਮੇਂ ਲਈ ਜਥੇਬੰਦ ਹੋਣਾ ਹੈ ਕਿਸ ਤਰ੍ਹਾਂ ਉਹਨਾਂ ਨੇ ਸੰਘਰਸ਼ਾਂ ਨੂੰ ਅੱਡੀ ਲਾਉਣੀ ਹੈ ਇਹ ਵੀ ਨਵੇਂ ਨਵੇਂ ਢੰਗ ਤਰੀਕੇ ਸਾਰਾ ਸਮਾਜ ਖੋਜ ਰਿਹਾ ਤਾਂ ਸਾਡੇ ਨਵੇਂ ਸ਼ਹਿਰਾਂ ਦਾ ਵੀ ਅਤੇ ਪੁਰਾਣਿਆਂ ਦਾ ਵੀ ਜਿਨ੍ਹਾਂ ਦਾ ਚਾਹੇ ਇਹਦੇ ਵਿੱਚ ਸੰਗ੍ਰਹਿ ਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਜਾਂ ਗੀਤ ਨਹੀਂ ਅਸੀਂ ਉਹਨਾਂ ਦਾ ਵੀ ਬਹੁਤ ਉਹਨਾਂ ਦੇ ਮਸ਼ਹੂਰ ਹਾਂ ਜਿਨ੍ਹਾਂ ਨੇ ਇਸ ਸਮੇਂ 'ਚ ਆਪਣੀਆਂ ਰਚਨਾਵਾਂ ਲਿਖੀਆਂ ਨੇ ਅਤੇ ਜਿਨ੍ਹਾਂ ਦੀ ਇਸ ਕਿਤਾਬ 'ਚ ਸ਼ਾਮਿਲ ਕੀਤਾ ਗਿਆ ਉਹਨਾਂ ਦੇ ਵੀ ਅਸੀਂ ਬਹੁਤ ਹੀ ਧੰਨਵਾਦੀ ਹਾਂ ਬਹੁਤ ਸ਼ੁਕਰਗੁਜ਼ਾਰ ਸੋ ਮੈਂ ਬੇਨਤੀ ਕਰਾਂਗਾ ਅਮੋਲਕ ਸਿੰਘ ਹੁਣਾਂ ਨੂੰ ਕਿੱਥੇ ਹੈ ਰਾਤ ਦਾ ਚੰਨ ਤੁਸੀਂ ਪੁਸਤਕ ਲੋਕ ਅਰਪਣ ਕਰਨ ਜਾ ਰਹੇ ਹੋ ਤਾਂ ਉਹ ਦਿਹਾੜਾ ਹੈ ਜਿਸ ਦਿਹਾੜੇ 27 ਜੁਲਾਈ ਅਤੇ 28 ਜੁਲਾਈ ਦੀ ਰਾਤ ਨੂੰ ਦੇਸ਼ ਭਗਤ ਜਾਗਰ ਹਾਲ ਦਾ ਐਡਾ ਵੱਡਾ ਨਿਰਮਾਣ ਕਰਨ ਵਾਲੇ ਗਦਰ ਪਾਰਟੀ ਤੋਂ ਲੈ ਕੇ ਕਿਰਤੀ ਲਹਿਰ ਤੋਂ ਹੁੰਦੇ ਹੋਏ ਕਮਿਊਨਿਸਟ ਇਨਕਲਾਬੀ ਲਹਿਰ ਤੱਕ ਵੱਡਾ ਯੋਗਦਾਨ ਪਾਉਣ ਵਾਲੇ ਬਾਬਾ ਗੁਰਜਰ ਸਿੰਘ ਹੋਰਾਂ ਨੂੰ ਜ਼ਬਰਦਸਤੀ ਗ੍ਰਿਫਤਾਰ ਕਰਕੇ ਰਾਤ ਨੂੰ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਸਾਡੇ ਕੋਲ ਖੋਲਿਆ ਸੀ ਅਸੀਂ ਉਹਨਾਂ ਨੂੰ ਅੱਜ ਯਾਦ ਕਰਾਂਗੇ ਅੱਜ ਦਾ ਦਿਹਾੜਾ ਜਦੋਂ ਉਹਨਾਂ ਨੂੰ ਯਾਦ ਕਰਦੇ ਹਾਂ ਤਾਂ ਉਸ ਮੌਕੇ ਸ਼ਿਵ ਕੁਮਾਰ ਬਟਾਲਵੀ ਨੇ ਉਹਨਾਂ ਨੂੰ ਯਾਦ ਕਰਦਿਆਂ ਕਿਹਾ ਸੀ ਕਿ ਮੇਰੇ ਪਿੰਡ ਦੇ ਰੁੱਖ ਨੂੰ ਮੈਂ ਸੁਣਿਆ ਜੇਲ੍ਹ ਹੋ ਗਈ ਹੈ ਸੁਣਨ ਵਿੱਚ ਆਇਆ ਕਿ ਉਸਦੇ ਪੈਰ ਵੀ ਕਈ ਸਨ ਅਤੇ ਉਹ ਰਾਤਾਂ ਨੂੰ ਵੀ ਤੁਰਦਾ ਸੀ ਅਤੇ ਪਿੰਡ ਦੇ ਸਾਰੇ ਰੁੱਖਾਂ ਨੂੰ ਮਿਲ ਕੇ ਰੋਜ਼ ਝੂਰਦਾ ਸੀ ਭਲਾ ਯਾਰੋ ਅਜਬ ਗੱਲ ਹੈ ਨਾ ਮੈਂ ਸਾਰੀ ਉਮਰ ਸਭ ਰੁੱਖਾਂ ਦੀਆਂ ਸਾਖਾਂ ਨੂੰ ਤੱਕਿਆ ਹੈ ਕਿ ਰੁੱਖਾਂ ਦੇ ਵੀ ਮੇਰੇ ਦੋਸਤੋ ਕਿਤੇ ਪੈਰ ਹੁੰਦੇ ਅੱਜ ਦੀ ਰਾਤ ਸਾਡਾ ਰੁੱਖ ਵੱਢਿਆ ਗਿਆ ਸ਼ਿਵ ਕੁਮਾਰ ਬਟਾਲਵੀ ਸਾਡਾ ਸੰਤ ਰਾਮ ਉਦਾਸੀ ਬਾਬਾ ਗੁਰਜਰ ਸਿੰਘ ਨੂੰ ਇਉਂ ਯਾਦ ਕਰਦਾ ਹੈ ਅੱਜ ਵਰਗਾ ਦਿਨ ਕਦੇ ਨਾ ਚੜ੍ਹਨਾ ਅੱਜ ਜਿਹੀ ਰਾਤ ਨਾ ਆਉਣੀ ਤੇਰੀ ਥਾਂ ਜਾਂ ਪੈ ਗਈ ਸਾਨੂੰ ਤੇਰੀ ਮੌਤ ਸੁਣਾਉਣੀ ਉਸ ਮਹਾਨ ਗਦਰੀ ਬਾਬੇ ਨੂੰ ਉਸ ਮਹਾਨ ਦੇਸ਼ ਭਗਤ ਨੂੰ ਯਾਦ ਕਰਦੇ ਹਾਂ ਅਸੀਂ ਯਾਦ ਕਰਦੇ ਹਾਂ ਸ਼ਹੀਦ ਊਧਮ ਸਿੰਘ ਮੁਹੰਮਦ ਸਿੰਘ ਆਜ਼ਾਦ ਨੂੰ ਇਹ ਕਿਤਾਬ ਜਦੋਂ ਲੋਕ ਅਰਪਣ ਕਰ ਰਹੇ ਹਾਂ ਉਹਨਾਂ ਮਹਾਨ ਲੋਕਾਂ ਨੂੰ ਜਿਨ੍ਹਾਂ ਨੇ ਸਾਨੂੰ ਤੀਜੀ ਅੱਖ ਦਿੱਤੀ ਹੈ ਵੇਖਣ ਦੀ ਭਾਈਚਾਰਕ ਸਾਂਝ ਨੂੰ ਸਮਝਣ ਦੀ ਸਾਮਰਾਜੀ ਅਤੇ ਦੇਸੀ ਅਤੇ ਵਿਦੇਸ਼ੀ ਦੋਵੇਂ ਤਰ੍ਹਾਂ ਦੀ ਗੁਲਾਮੀ ਦਾ ਜੂੜਾ ਬਗਾਹ ਮਾਰਨ ਦੀ ਤਾਂ ਜੋ ਕਵਿਤਾ ਦਾ ਗੁਲਸ਼ਨ ਖਿੜ ਸਕੇ ਤਾਂ ਜੋ ਰੰਗਮੰਚ ਖਿੜ ਸਕੇ ਤਾਂ ਜੋ ਕਹਾਣੀ ਆਪਣੇ ਲੋਕਾਂ ਨਾਲ ਗਲਵਕੜੀ ਪਾ ਸਕੇ ਜਿਨ੍ਹਾਂ ਨੇ ਇੱਕ ਮਾਹੌਲ ਦਿੱਤਾ ਇਸ ਕਿਸਮ ਦਾ ਕਿ ਅਸੀਂ ਸਾਹਿਤ ਕਲਾ ਸੱਭਿਆਚਾਰ ਨੂੰ ਕਿਰਤ ਦੀ ਮਿੱਟੀ ਦੇ ਵਿੱਚੋਂ ਜਿਹੜੀ ਉੱਗਦੀ ਹੈ ਉਹਦੀ ਸੁਗੰਧੀ ਲੈ ਕੇ ਉੱਗਦੀ ਹੈ ਉਹਨੂੰ ਅੱਗੇ ਲੈ ਕੇ ਜਾ ਸਕੀਏ ਇਹੋ ਜਿਹੇ ਮੌਕੇ 'ਤੇ ਅਸੀਂ ਯਾਦ ਕਰਦੇ ਹਾਂ ਸਾਡੇ ਬਹੁਤ ਹੀ ਪਿਆਰੇ ਸਾਥੀ ਕਾਮਰੇਡ ਨੌ ਨਿਹਾਲ ਸਿੰਘ ਜੀ ਹੋਰਾਂ ਨੂੰ ਜਿਹੜੇ ਸਾਡੇ ਅੱਜ ਦੇ ਸਮਾਗਮ 'ਚ ਨਹੀਂ ਉਹਨਾਂ ਦਾ
साडे देश भगत हाल लई बहुत वड्डी कॉन्ट्रीब्यूशन है। असी याद करते हैं संतोख सिंह तगड़ साथी नूं साडे जिहड़े पिछले दिन साडे कोल विछड़ गए। हरमिंदर पुरे बाड़ कनेडा की धरती से बहुत वड्डा काम वो भी साडे कोल विछड़ गया। तो जिस मौके पर असी किताब अर्पित कर रहे हाँ तो इन्हां शख्सियतां नूं याद करते हुए असी तुहाडे नाल सिर्फ मैं इन्नी गल करनी चाहांगा कि मैं यूँ लग्या कि जिन्हां कवियां ने कवितावां लिखियां ने उन्हां तों भी पहला ते जिन्हें थोड़ा बहुत मेरे वर्गे ने संपादना का काम किया मेरे तो भी पहला ये कवितावां लिखिया जा चुकिया सी। कवियां दे लिखण तो भी पहला ये कवितावां लिखिया गईयां सी। ये कवितावां कवियां ने इकट्ठियां कीतियां पढ़ियां उन्होंने कागज़ ते उतारिया उन्हां दी पेन ने काम किया पर ये कवितावां उन्हां दीयां सी जिन्हां बारे मैं किताब समर्पित की है। उहदे पहले सफ़े ते मैं लिखिया कि साडा देश जिन्हां बिना नहीं चल सकता मजदूरां वल इशारा है। साडा देश जिन्हां बिना नहीं चल सकता पर जदों वो चले देश उन्हां दे नाल नहीं चलिया। हजारां मील तुरे भुखण भाणे तुरे सड़कां दे उत्ते बच्चियां नूं जन्म दिता भुखां ते दुखां नूं लै के तुरे किहड़ा संविधान किहड़ा देश किहड़ी आजादी कित्थे गया। डिजिटल इंडिया उन्हां सभनां लोकां दी वो कविता वो गीत तो यह लगता सी कि साडे सभनां दी संवेदना सानूं जगाउंदी सी। सारी सारी रात असी अपने आप दे नाल कुछ गल्लां करदे रहिंदे सी और अपनी गरीबान च झाती मारदे सी कि जदों नंगे पैरीं इह कवितावां तुरियां जांदियां ने उह सारियां बच्चे बाल औरतां बुढ़े कित्थे आ उन्हां दा देश जिन्हां ने इस देश का सब कुछ सिरजिया तां उस मौके रात का चन्न कित्थे सी। असी मेहनत करदे हां जोर लाउंदे हां देश दे संवेदनशील लोक तर्कशील लोक जमहूरी कामे साहित्यकार कलाकार बुद्धिजीवी लेखक पत्रकार फोटो जर्नलिस्ट सब अपने अपने तौर दे उत्ते फिल्म साज काम कर रहे हैं पर असी हालातों के हाणे नहीं आ जी। इस करके मैं इस किस्म का सोच के असी ना दिता से मेरे दोस्तों के नाल कि वह चन्न की रोशनी इन्होंने हनेरिया के अंदर बहुत मध्यम है बहुत छोटी है उस घड़ी उड़ीक करते हैं कि जो अगे हो उस घड़ी की ही गल करा जी जदों किताब एकदम हम लोग अर्पण करा तो सामने बिना किसी लंबी चौड़ी भूमिका तो उस मौके के उत्ते असी थोड़े नाल गल करनी चाहेंगे कि इस किताब के अंदर अद्धे अद्धे बोल के उत्ते पंजाब के बड़े तो छोटे हर समयां दे नवीं फुट रही कलमां तो लैके बड़िया अगरोड़ बड़िया प्रमाणिक उन्हां कलमां तो लैके सबना ने अपना योगदान पाया बहुत चाई चाई पाया। तो मैं तो कोई बहुत कोई उस तरह का कवि भी नहीं पर उन्हां कवियां ने अद्धे बोल के उत्ते कहा कि कम तुसीं बहुत वड्डे कम नूं हाथ पाया एक इतिहासिक दस्तावेज होगी आने वाले समय की। सो दो दौर ने एक दौर है जो मुल्क के अंदर शहीन बाग बन लगे दौर है जो जामिया मिलिया सलामिया गीत गाउन लगे कि मैं झूठ बोलिया। एक दौर है जो JNU के अंदर अद्धी रात को पूरे लफ्टैन गुंडिया के टोले जाके होस्टल के इस धरती दिया विद्यार्थियों जड़े रोशन दिमाग ने उन्होंने लम्बिया पा के कुटन मारन लगे। एक दौर से जो कहा जान लगा कि मुसलमान या कब्रिस्तान या पाकिस्तान एक दौर से जो कहा जाता से कानून के सामने खड़ के कि देश के गद्दारों को गोली मारो ये कुछ भी चलिया कहते कानून चुप रहे खामोश रहे तमाशबीन बन के रहे देखते रहे तो खुली छुट्टी दी बघियाड़ा दिल्ली उत्ते भी कतलेआम करो तो उन्होंने दिनों ने याद दवाई 84 की भी उन्होंने दिनों ने याद दवाई गुजरात के कतलेआम की भी उन्होंने दिनों ने याद दवाई पंजाब के होंगे लोग दहान की भी। सो इस दौर के अंदर जिहड़ा वो दौर आया जिस मौके यह सी कि चारे पासे सुन पसर गई बहुत वड्डे वड्डे विद्वान NDTV के रवीश कुमार वर्गे पंजाबी ट्रिब्यून के सवराजवीर वर्गे होर बहुत सारे लोग ने एक लंबी लड़ी है बरखा दत्त है जिन्होंने बहुत कुछ सिरजिया बहुत कुछ लोगों के सामने किया नंगे धड़ हो के लड़े पर जिड्डी वड्डी लड़ाई का ग्राफ बनन की लोड़ है साडे सारयां दे फिकर का एक हिस्सा बननी चाहिए है कि असी कलमां वाले बुद्धिजीवी लोग लेखक विद्वान
वह घड़ी सुलखनी घड़ी होगी जिस दिन इस गल असी अपना लवेंगे कि पाग लवकड़ी कलम कला संग्रामा दी एदे सीने धमक है लोग तूफाना दी जिदन मिट्टी ते मिट्टी दे जाए जिस मौके एक बन्ने किथे है रात का चन लोग अर्पण करन लगे ने ते दूजे बन्ने पूरे पंजाब दे विच बहुत बड़े बड़े अज मार्च हो रहे ने उन्हां फरमाना तो बेपरवाह हो गए जिहड़े फरमान कहिंदे ने पंज बंदियां तों बाद इकट्ठे नहीं होण देणे जदों अज सारे थावां थां ते बड़े बड़े नेतावां दे घरां दे चार दुआरे घेरे गए ने इस मौके जदों आपां इत्थे बैठे हाँ बहुत बड़े ट्रैक्टर मार्च बड़े मोटरसाइकिल मार्च पंजाब च होए ने तां ओह भी एक कविता ही है जिहड़ी लोक अर्पण हो रही है एक कविता यह है जिहड़ी तुसीं इत्थे कर रहे हो सो किन्नियां भी औखियां घड़ियां ने किन्नियां भी मुश्किल घड़ियां ने किन्ने भी काफले छोटे ने इन्होंने मल्टीप्लाई होना बड़े होना अगे होना कि गदर लहर किरती लहर भगत सिंह होर की लहर बाबा गुज्जर सिंह होर की लहर तो साढ़े सबना ने उन्हां लहरां दे विच्चों चंगियां फुल्लां नूं कलियां नूं फड़ के एक नवी माला नवी कविता एक नवा लेख नवा रंगमंच सजना है सो इस करके आस करांगे कि वक्त वक्त थावां ते पंजाब दे अंदर जिस किस्म की कविता अज साढ़े सामने आ रही है जदों ये कहा जा रहा है कि जो मैं भी इकट्ठिया कर रहा है बहुत थोड़ा हिस्सा सी वो पर वो भी एक हिस्सा से जिन्हें यही कवितावान भेजिया मेरे को मैं कुछ स्पेस भी दी है लिबरल भी रहा कुछ फुल न पसंदगी ना भी हो भी मैं थान दी है कुछ ना दी पर कुछ ज़्यादा ही होर दिशा तो आ रही सी जिमें कि भी क्या बात है करोना की आया देखो जी जलंधर तो पहाड़ दिसन लग गए करोना की आया पंछी चहचहा रहे ने करोना की आया पोल्यूशन नहीं रहा करोना के दौर जिन्ना पोल्यूशन फैलिया एदू पहला कभी भी नहीं फैलिया जिन्ना पोल्यूशन करोना के दौर च फैलिया उस पोल्यूशन देखने वाली तीजी अख की लोड़ है ऑक्सीजन की मात्रा बढ़ जाने का सवाल नहीं है जिहड़ी ऑक्सीजन घट गई जिन्हें आई कांट ब्रीथ मैं सह नहीं लै सकता जिन्हें अमेरिका तो लैके साडे अपने खेतर के तक एक एडा पैराडाइम है वह जिन्हें सह लैना दुब्बर कर दिता उस गल इन्नी छेती अस समझा तो रुत्त बदलों मौसम बदलों इन बंद ही कर दिए जाए इस मौसम बदल के जो चंगे मौसम लिया वास्ते असी संग्राम करा तो उन्होंने वाल देखते हुए एक अकीदे से उन्होंने लोगों के जो लास्ट मूवमेंट आते बैठे किताब पढ़ते हैं भगत सिंह वर्गे या ऊधम सिंह वर्गिया के उन्होंने कोड़े काफले से किड़िया लहर से गड्डी गिटके तो उन्होंने उम्मीद से इस गल देते कि जो साढ़े पल सच है जो ये आवाम के कोल जाऊगा अज लोगों को पता लग रहा है जो नित नवे ऑर्डिनेंस आते हैं जो सिक्ख्या सेहत बिजली सड़क पानी रुजगार सब कुछ खोलिया तो जदों औलख अज तो 20-25 साल पहला हाक मार के कहता सी कि बेगाने बोर्ड की छां बहुती देर कम नहीं आती होंगी तो अच आईलैट करके तो हवाई जहाज चढ़ के विदेशों से जाके भी जवानी वो कुछ नहीं मिलना तो बगाने बोर्ड की छां तो जो मर्जी अगले अपनी मर्जी जुली कपड़ा जहाँ चुका देंगे इस करके एक दिन सू अपनी धरती अपना चिगिरदा सवारना पड़ेगा वो सवार वास्ते एक किरणा का काफला एक उन सवार वास्ते एक रिश्मा की एक चादर है एक चानण की फुलकारी है कोशिश की है सब तो वड्डा काम उन्हां लोकां दा जिन्हां ने इन्हां नूं लिखिया उस तो भी वड्डा काम आ जिहड़े मेरे दोस्तां ने इस सहायता पाई 328 पेज की किताब है वड्डा खर्चा आया उस खर्चे का एक हिस्सा इहदे विच साथी बैठे ने रतनपाल महमी वर्गे इंग्लैंड वाले मेरे दोस्त आए हुए उन्होंने अपनी किरत कमाई चो हिस्सा पाया सुरिंदर धंजल भाजी ने हिस्सा पाया होर दोस्तों ने भगवंत है साडा इन्होंने एड्डा वड्डा तपसील भवन बनाया उन्होंने हिस्सा पाया वो हिस्से ने पाउण करके असी साडे लोगों के हत्थों तक सिर्फ 100 रुपए के किताब पहुँची करा कि अज थोड़े सामने लोग अर्पण करते हुए प्रधानगी मंडल का थोड़े सामने का धनबाद करते हुए धन्यवाद जी हम बेटी नरगस
फैज़ अहमद फैज़ की रचना प्रधान की मंडल से हाजिर है बाड़ी डिटेल च नहीं असी रिलीज ला ही रखा सी पर भाजी होर ने अमोल भाजी होर ने सारे साथियों का मान भाजी असी सहयोग भी सके इस कारज के असी अपने आप राइटर कहने वाले 24 घंटे शब्दों जुड़े पर यह कारज साढ़े बस की गल नहीं सी अमोल भाजी होर ने इन्नी हिम्मत दे नाल और मेहनत जो बार बार मेरे वर्गियों भी पांच पांच बारी फोन करते जे अपने आप को कहते कि मैं थोड़े नाल ही चिंता न करूँ तो यह किताब का आना बहुत महत्वपूर्ण है। मैं पिछले दिन ही एक हिंदी के नॉवल की चर्चा करते हैं महसूस किया कि असी पंजाबी जिहड़े आ चंदन पांडे उन्हां दा नाम है फिक्शन राइटर है एक नॉवल आया है वैधानिक कल्प नरेटिव जेड़े जेड़ा नरेटिव सिस्टम सिरज रहा है सिस्टम अपना नरेटिव सिरज रहा है जेड़ा उस नरेटिव नू उहदे विच पेन मारी उन्हें अपने नावल दे विच असी हुणे विकास दुबे असी दुबे दे नाल नहीं खड़े हैगे वो किहड़ा एलीमेंट है किहड़ा नहीं है परंतु वो जिहड़ी कहानी घड़ी गई उस नरेटिव दे पैरल साढ़े कोल किते कोई लिटरेचर पंजाबी च नज़र नहीं आउंदा जां आ रहा सी जां मैनू दिख रहा सी तां किते ना किते अहसास जिहड़ा सी एक शर्मिंदगी जिही वर्गा कि यार असी पंजाबी अपने आप नूं विश्व दी नाल मेजर साडी कहानी किते चलेगी विश्व पद्धर ते किते खड़ी आ जां किते नहीं आ तां मैनू लगा सी यार जो नावल है यूपी बिहार के बॉर्डर के उत्ते जे साढ़े लड़ाके लड़ रहे हैं जिन्होंने अर्बन नक्सल कह के सारे का सारा वो फिर अलग नरेटिव घड़िया जाता है सरकार वालों असी दबोलकर की कतल तो बाद असी पंसारे की असी रोहित बैमुला तो बाद जो नरेटिव सिस्टम दे घड़े हुए सी तो वो प्रति साडा साहित कित्थे गया जां मैं हैरान रह गया कि ड्यूरिंग लॉकडाउन दे पीरियड च जदों साढ़े प्रवासी नंगे पैरी जिहड़ियां कवितावां तुरियां दा टाइटल भी दिता है जिहनूं बठिंडे गुरप्रीत ने अपनी पेंटिंग्स दे नाल जां असीं उह खून दे अंदर हुए साढ़े पोएट्स ने साढ़े कवियां ने तां मैं हैरान सी कि यार एक लंबे प्रोसैस दे विच इक लंबे पीरियड दे विच उह लोक साढ़े कोल काम कर रहे ने प्रवासी मजदूर ਕਿਹੋ ਜਿਹੀ ਜ਼ਿੰਦਗੀ ਉਹ ਜੀ ਰਹੇ ਸੀ ਸਾਰੇ ਦਾ ਸਾਰਾ ਸਾਡੇ ਸਾਹਮਣੇ ਨੰਗਾ ਚਿੱਟਾ ਸੱਚ ਆ ਗਿਆ ਤਾਂ ਅਸੀਂ ਕਿੱਥੇ ਸੀ ਮੈਂ ਕਿੱਥੇ ਸੀ ਜਿਹਨੂੰ ਉਹ ਮਜ਼ਦੂਰ ਕਦੇ ਦਿਖਾਈ ਨਹੀਂ ਦਿੱਤੇ ਕਿ ਉਹਨਾਂ ਦਾ ਰਹਿਣ ਸਹਿਣ ਕੀ ਸੀ ਉਹ ਕਿਵੇਂ ਜੀਂਦੇ ਸੀ ਕਿ ਕਿਹਨੇ ਹਾਲਾਤ ਦੇ ਵਿੱਚ ਕਿਹਨਾਂ ਸਲਮਸ ਦੇ ਵਿੱਚ ਕਿਹੋ ਜਿਹੇ ਉਹਨਾਂ ਉਹ ਉਜਰਤ ਉਹਨਾਂ ਦੀ ਸੀ ਉਹਨਾਂ ਦੀ ਲੁੱਟ ਸੀ ਉਹਨਾਂ ਦਾ ਜੋ ਜੋ ਹਸ਼ਰ ਉਹਨਾਂ ਦਾ ਹੋ ਰਿਹਾ ਸੀ ਜਿਹੜੇ ਲੱਖਾਂ ਪੈਦਲ ਜਾਣ ਲਈ ਮਜਬੂਰ ਹੋ ਗਏ ਉਹ ਕਿੰਨੇ ਜ਼ਿਆਦਾ ਸਫੋਕੇਟਡ ਹੋਣਗੇ ਉਹ ਮਹਿਸੂਸ ਕਰ ਰਹੇ ਜਿਹੜੇ ਇੱਥੋਂ ਜਦੋਂ ਮਾਈਗ੍ਰੇਟ ਹੁੰਦੇ ਨੇ ਤਾਂ ਉਹਨਾਂ ਦੇ ਹਾਲਾਤ ਅਸੀਂ ਦੇਖੇ ਸਾਡਾ ਕੋਈ ਪੋਇਟ ਕੋਈ ਰਾਈਟਰ ਕੋਈ ਕਹਾਣੀ ਮੈਨੂੰ ਨਹੀਂ ਨਜ਼ਰ ਆਈ ਸਿਰਫ ਇੱਕ ਕਿਤੇ ਹਿੰਦੀ ਦੇ ਭਈਆ ਐਕਸਪ੍ਰੈਸ ਲਿਖੀ ਹੋਈ ਕਹਾਣੀ ਮੈਨੂੰ ਕਿਤੇ ਚੇਤਿਆਂ ਦੇ ਵਿੱਚ ਆਉਣ ਡਈ ਸੀ ਮੈਨੂੰ ਲੱਗਾ ਕਿਤੇ ਨਾ ਕਿਤੇ ਅਸੀਂ ਯਾਰ ਰਹਿ ਗਏ ਇਸ ਗੱਲ ਤੋਂ ਅਸੀਂ ਕਿਤੇ ਨਾ ਜਾਂ ਮੈਂ ਆਪਣੇ ਫਿਰ ਕੈਟੇਗਰਾਈਜ਼ ਕੀਤਾ ਆਪਣੇ ਰਾਈਟਰਸ ਨੂੰ ਅਸੀਂ ਸਾਰੇ ਹੀ ਮਿਡਲ ਕਲਾਸ ਜੇ ਹਾਂ ਪ੍ਰੋਫੈਸਰ ਹਾਂ ਸੁੱਖ ਰਹਿਣੇ ਹਾਂ ਸਾਡਾ ਉਹਨਾਂ ਨਾਲ ਕੰਸਰਨ ਹੀ ਕੋਈ ਨਹੀਂ ਮਤਲਬ ਕੋਈ ਰਿਸਰਚ ਕਰਕੇ ਲਿਖ ਰਿਹਾ ਹੋਵੇ ਕੋਈ ਉਹਨਾਂ ਦਾ ਦੁੱਖ ਜਾਣਨ ਵਾਲਾ ਹੋਵੇ ਕੋਈ ਕਾਰਕੁਨ ਹੋਵੇ ਸਾਡੇ ਵਿੱਚ ਉਹ ਲੋਕ ਰਹੇ ਨਹੀਂ ਹੈਗੇ ਜਦੋਂ ਭਾਜੀ ਹੋਣੀ ਦੱਸ ਰਹੇ ਸੀ ਕਿ ਸ਼ਿਵ ਕੁਮਾਰ ਬਟਾਲਵੀ ਹੋਣੀ ਉਹ ਕਿੰਨੇ ਯਾਰ ਜੁੜੇ ਹੋਣਗੇ ਜਿਹੜੇ ਬਾਬਾ ਪੂਜਾ ਸਿੰਘ ਹੋਰਾਂ ਨੂੰ ਯਾਦ ਕਰ ਰਹੇ ਸੀ ਗੁਰਦਾਸ ਰਾਮ ਆਪਣੇ ਉਦਾਸੀ ਦੀ ਗੱਲ ਕੀਤੀ ਹੈ ਲਾਲ ਸਿੰਘ ਦਿਲ ਮੈਨੂੰ ਯਾਦ ਆਉਂਦਾ ਉਹ ਨਿੱਕੇ ਨਿੱਕੇ ਬੱਚਿਆਂ ਨੂੰ ਕਹਿੰਦਾ ਜਦੋਂ ਬਾਬਾ ਜੀਪ ਚੋਂ ਲੈ ਕੇ ਗਏ ਆ ਤੇ ਮੇਰੇ ਬੱਚੇ ਜਿਹੜੇ ਇੰਕਲੋ ਇੰਕਲੋ ਕਰਦੇ ਆ ਬਾਬੇ ਦੇ ਪਿੱਛੇ ਪਿੱਛੇ
ਉਹ ਛੋਟੀ ਜੀ ਪੋਇਟ ਹੈ ਪੋਇਮ ਆ ਬਟ ਗਜ਼ਬ ਦੀ ਪੋਇਮ ਆ ਤਾਂ ਫਿਰ ਡਿਊਰਿੰਗ ਦਿਸ ਪੀਰੀਅਡ ਕੁਛ ਪੋਇਟ ਸਾਨੂੰ ਨਜ਼ਰ ਹੀ ਆਏ ਉਹ ਫੇਸਬੁੱਕ ਦੇ ਜ਼ਰੀਏ ਆਏ ਮੈਗਜ਼ੀਨ ਵਗੈਰਾ ਤਾਂ ਬੰਦ ਸੀ ਪਰ ਇਹਨਾਂ ਚਾਰ ਪੰਜ ਮਹੀਨਿਆਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਹਿਰਖ ਮੱਠਾ ਲੱਗਾ ਕਿ ਨਹੀਂ ਯਾਰ ਕਿਤੇ ਨਾ ਕਿਤੇ ਕੋਈ ਨਾ ਕੋਈ ਸੰਵੇਦਨਾ ਉਹਨਾਂ ਪ੍ਰਤੀ ਵੀ ਜਾਗੀ ਹੈ ਜਾਂ ਅਸੀਂ ਮੈਂ ਸੋਚਣ ਲਈ ਮਜਬੂਰ ਹੋਇਆ ਕਿ ਯਾਰ ਇਹਨਾਂ ਜਿਹਨਾਂ ਨੂੰ ਅਸੀਂ ਤਿਰਸਕਾਰ ਨਾਲ ਭਈਏ ਕਹਿੰਦੇ ਸੀਗੇ ਅਸੀਂ ਵੀ ਕਹਿੰਦੇ ਸੀ ਜਾਂ ਜਿਹਨਾਂ ਨੂੰ ਸਾਡੇ ਵੱਡੇ ਵੱਡੇ ਸਾਹਿਤਕਾਰ ਜਿਹੜੇ ਜਸਵੰਤ ਸਿੰਘ ਕਮਲ ਹੋਰਾਂ ਵਰਗੇ ਮਾਫ ਕਰਨਾ ਵੱਡੇ ਲੋਕ ਨੇ ਉਹ ਪਰ ਜਦੋਂ ਇਹਨਾਂ ਦੇ ਪ੍ਰਤੀ ਉਹਨਾਂ ਦਾ ਮੈਂ ਨਜ਼ਰੀਆ ਦੇਖਦਾ ਸੀ ਤਾਂ ਇੰਨਾ ਇਹ ਨਫ਼ਰਤ ਵਾਲਾ ਜਿਵੇਂ ਉਹ ਕਹਿੰਦੇ ਸੀ ਪੰਜਾਬ ਦਾ ਪਤਾ ਨਹੀਂ ਕਲਚਰ ਦਾ ਬੇੜਾ ਗਰਕ ਕਰਤਾ ਭਈਆਂ ਨੇ ਆਣ ਕੇ ਸੋ ਸਾਡਾ ਨਜ਼ਰੀਆ ਬਹੁਤਿਆਂ ਦਾ ਸਮੇਤ ਮੇਰੇ ਉਹਨਾਂ ਪ੍ਰਤੀ ਲਗਭਗ ਮੈਨੂੰ ਇਹੋ ਜਿਹਾ ਹੀ ਆਉਂਦਾ ਰਿਹਾ ਔਰ ਅਸੀਂ ਅਸੀਂ ਉੱਥੇ ਖਤਾ ਖਾਧੀ ਤਾਂ ਇਹ ਜਿਹੜੀਆਂ ਵਿਕੋਲਿਤਰੀਆਂ ਇੱਧਰ ਉੱਧਰ ਪਈਆਂ ਹੋਈਆਂ ਸੀਗੀਆਂ ਕਵਿਤਾਵਾਂ ਇਹਨਾਂ ਦਾ ਇਕੱਠੇ ਇੱਕ ਜਗ੍ਹਾ ਆਉਣ ਦਾ ਇੱਕ ਮਤਲਬ ਬਣਦਾ ਆ ਜਿਹੜੀ ਮੈਂ ਰਾਈਟਰ ਪੰਜਾਬੀ ਰਾਈਟਰਾਂ ਕੋਲੋਂ ਪੰਜਾਬੀ ਲੇਖਕਾਂ ਕੋਲੋਂ ਤਵੱਕੋ ਕਰਦਾ ਸੀ ਕਿ ਯਾਰ ਅਸੀਂ ਆਪਣੇ ਆਪ ਨੂੰ ਬਹੁਤ ਲੜਾਕੇ ਅਤੇ ਗਦਰ ਪਾਰਟੀ ਅਤੇ ਕਿਰਤੀ ਪਾਰਟੀ ਸਾਰੀਆਂ ਅਸੀਂ ਗਿਣਾਉਂਦੇ ਹੈਗੇ ਹਾਂ ਮੈਂ ਵੀ ਗਿਣਾਉਂਦਾ ਰਹਿੰਦਾ ਜੇ ਕਿਤੇ ਬੋਲਦੇ ਹਾਂ ਅਸੀਂ ਪਰ ਅਸੀਂ ਕਿਤੇ ਨਾ ਕਿਤੇ ਖੁੰਝ ਗਏ ਇਹੋ ਜਿਹਾਂ ਗੱਲਾਂ ਤੋਂ ਸੋ ਇਹ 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 ਸੰਗ੍ਰਹਿ ਦਾ ਆਉਣਾ ਇਸ ਕਰਕੇ ਸਾਡੇ ਲਈ ਬਹੁਤ ਮਹੱਤਵਪੂਰਨ ਹੈ ਕਿਤੇ ਨੱਕ ਦਿਖਾਉਣ ਜੋਗੇ ਅਸੀਂ ਹੋ ਜਾਵਾਂਗੇ ਇਸ ਸੰਗ੍ਰਹਿ ਦੇ ਆਉਣ ਨਾਲ ਸੈਕਿੰਡ ਇਹਦੇ ਵਿੱਚ ਹੋਰ ਖੂਬੀਆਂ ਨੇ ਜਿਵੇਂ ਪਾਕਿਸਤਾਨ ਤੋਂ ਬਾਬਾ ਨਜ਼ਮੀ ਹੋਰਾਂ ਦਾ ਨਾਂ ਰਲਾ ਲੈਣਾ ਕਿ ਭਾਈ ਇਹ ਫਿਨੋਮਨਾ ਇਕੱਲਾ ਸਾਡਾ ਹੀ ਤਾਂ ਨਹੀਂ ਹੈਗਾ ਦੁੱਖ ਤਾਂ ਉਹ ਵੀ ਲੋਕ ਚੱਲ ਰਹੇ ਨੇ ਦੁੱਖ ਤਾਂ ਜਿੱਥੇ ਵੀ ਜਾਣਾ ਜਿਹਨੇ ਵੀ ਜਾਣਾ ਹੈ ਉਹਨਾਂ ਸਾਰਿਆਂ ਦਾ ਫਿਰ ਇਹਦੀ ਇਹਦਾ ਵਸੀ ਪੁਣਾ ਜਿਵੇਂ ਭਾਜੀ ਹੋਰਾਂ ਨੇ ਵੀ ਦੱਸਿਆ ਸੰਪਤ ਸਰਲ ਹੋਣਾ ਦੀ ਮੈਂ ਉਹ ਵਿਅੰਗਕਾਰ ਨੇ ਔਰ ਜਿਵੇਂ ਉਹ ਮੋਦੀ ਨੂੰ ਲੈਂਦੇ ਨੇ ਪੰਜਾਬੀ 'ਚ ਸਿੱਧੇ ਮੈਂ ਕਹਿਣਾ ਬਲ ਪਾ ਕੇ ਕਾਹਨੂੰ ਕਹਿਣਾ ਉਹ ਜਿਵੇਂ ਮਾਈ ਗੋਡ ਜਿੰਨਾ ਉਹ ਜਲੂਸ ਕੱਢਦਾ ਔਰ ਜਿਹੜੀ ਇੱਥੇ ਪੋਇਮ ਇਹਨਾਂ ਨੇ ਸੰਪਤ ਸਰਲ ਹੋਣਾ ਦੀ ਇੱਕ ਮਤਲਬ ਵੈਰਾਇਟੀ ਵਿਅੰਗ ਦੀ ਗਜ਼ਲ ਦੀ ਨਜ਼ਮ ਦੀ ਸ਼ਾਇਰ ਦੀ ਉਹ ਗੀਤ ਦੀ ਉਹ ਸਾਰੀ ਦੀ ਸਾਰੀ ਤੁਹਾਨੂੰ ਇੱਕ ਵਨਗੀ ਦੇ ਰੂਪ ਦੇ ਵਿੱਚ ਇਹਦੇ ਵਿੱਚ ਮਿਲ ਜਾਏਗੀ ਫਿਰ ਹੋਰ ਇਹਦਾ ਹੋਰ ਇੱਕ ਅਹਿਮ ਜਿਹੜਾ ਪੱਖ ਹੈ ਉਹ ਲੜਾਈ ਇਕੱਲੀ ਕਰੋਨਾ ਦੀ ਜਾਂ ਲੋਕਡਾਊਨ ਦੀ ਜਾਂ ਇਕਨੋਮੀ ਦੀ ਜਾਂ ਜੋ ਜਿਸ ਤਰੀਕੇ ਦੀ ਹੈਜਮਨੀ ਦਿਖਾ ਰਹੇ ਨੇ ਜਾਂ ਜਿਵੇਂ ਉਹ ਅਸੀਂ ਉਹਨਾਂ ਨੂੰ ਹਿਟਲਰ ਦੇ ਨਾਲ ਹੀ ਇਹ ਜਿਹੜੀ ਕਵਿਤਾ ਆ ਕਿੱਥੇ ਹੈ ਰਾਤ ਦਾ ਚੰਨ ਡਾਕਟਰ ਸਵਰਾਜਵੀਰ ਹੋਰਾਂ ਦੀ ਆ ਉਹ ਹਿਟਲਰ ਨੂੰ ਯਾਦ ਕਰਦੇ ਹਾਂ ਅਤੇ ਜੋ ਹਮਲਾ ਜੇ ਐੱਨ ਯੂ ਦੇ ਵਿੱਚ ਕੀਤਾ ਜਿਹਦਾ ਹਵਾਲਾ ਭਾਜੀ ਹੋਰਾਂ ਨੇ ਦਿੱਤਾ ਮੇਰੇ ਖਿਆਲ ਨਾਲ ਮਈ ਦਾ ਹਵਾਲਾ ਪਹਿਲੀ ਮਈ 20 ਮਈ ਦੇ ਕਰੀਬ 2020 ਦੀ ਗੱਲ ਹੈ ਜਿਸ ਵੇਲੇ ਉਹ ਹਾਜ਼ਰ ਹੁੰਦੇ ਨੇ ਉੱਥੇ ਆਉਂਦੇ ਨੇ ਗੁੰਡਾ ਐਲੀਮੈਂਟਸ ਜਿਹਦਾ ਅਸੀਂ ਸਾਰੇ ਜਾਣਦੇ ਹਾਂ ਸਾਰੇ ਕੰਸਰਨ ਆ ਸਾਡੇ ਉਹ ਤਾਂ ਉਹ ਉਹਨੂੰ ਕਿਵੇਂ ਹਿਸਟੋਰੀਕਲ ਪਰਸਪੈਕਟਿਵ 'ਚ ਰੱਖ ਕੇ ਡਾਕਟਰ ਸਵਰਾਜਵੀਰ ਹੋਰੀ ਜੋ ਲੜਾਈ ਲੜ ਰਹੇ ਨੇ ਮੈਨੂੰ ਲੱਗਦਾ ਪੱਤਰਕਾਰੀ ਦੇ ਵਿੱਚ ਇੱਕੋ ਇੱਕ ਵਾਹਦ ਆਦਮੀ ਲੱਗਾ ਹੋਇਆ ਜਿਹੜਾ ਸਿਰ ਸੁੱਟ ਕੇ ਸਾਨੂੰ ਉਹਦੇ ਨਾਲ ਖੜ੍ਹਨਾ ਚਾਹੀਦਾ ਕਿੱਦਾਂ ਕਿਤੇ ਤਰੀਕੇ ਇਸ ਕਿਤਾਬ ਦੇ ਥਰੂ ਵੀ ਇਹਨਾਂ ਨੇ ਉਸ ਖੜ੍ਹਨ ਦੀ ਕੋਸ਼ਿਸ਼ ਕੀਤੀ ਆ ਫਿਰ ਉਹ ਕਿਵੇਂ ਉਹਨੂੰ ਫਿਰ ਮੂਵਮੈਂਟਸ ਦੇ ਵਿੱਚ ਜਿਹੜੀਆਂ ਅਸੀਂ ਮੂਵਮੈਂਟਾਂ ਦਾ ਹਵਾਲਾ ਦਿੰਦੇ ਹਾਂ ਪ੍ਰੋਗਰੈਸਿਵ ਮੂਵਮੈਂਟਾਂ ਦਾ ਤਾਂ ਉਹ ਹਿਸਟੋਰੀਕਲ ਪਰਸਪੈਕਟਿਵ ਤੋਂ ਸਵਰਾਜਵੀਰ ਹੋਰੀ ਜਿਹੜਾ ਉਹ ਸਾਰੇ ਸੀਨ ਨੂੰ ਕਿਵੇਂ ਦੇਖ ਰਹੇ ਨੇ ਤਾਂ ਇਹਦੇ ਨਾਲ ਮੈਂ ਜਿਵੇਂ ਕਿਹਾ ਕਿ ਇਹ ਵਸੀ ਹੋਣਾ ਹੈ ਤਾਂ ਇੱਕ ਇਹਦੇ ਵਿੱਚ ਹਿਮਾਚਲ ਦੀ ਪੋਇਮ ਹੈ ਵਿਵੇਕ ਡੀ ਭਾਰਦਵਾਜ ਦਦਾਹੂ ਹਿਮਾਚਲ ਤੋਂ ਨੇ ਮਾਈ ਗੋਡ ਉਹ ਉਹਨਾਂ ਦੀ ਪੋਇਮ ਕਰਫਿਊ ਹੈ ਉਹ ਕਸ਼ਮੀਰੀ ਦੋਸਤ ਆਪਣੇ ਹਿਮਾਚਲ ਦੇ ਦੋਸਤ ਨੂੰ ਖੱਤ ਲਿਖਦਾ ਕਿ ਯਾਰ ਤੁਸੀਂ ਜੇ ਉਹ ਬਾਪੂ ਦੇ ਗੋਡੇ ਆ ਕਰਫਿਊ ਲੱਗਾ ਹੋਇਆ ਅਹਿਤਿਆਤ ਰੱਖੋ ਹਲਦੀ ਪਾ ਕੇ ਮਾਤਾ ਨੂੰ ਦੇ ਦਿਓ ਹੋਸਪਿਟਲ ਨਹੀਂ ਜਾਣਾ ਪੈਣਾ ਜੇ ਬਾਪੂ ਦੇ ਗੋਡੇ ਦਰਦ ਕਰਦੇ ਆ ਦੇਸੀ ਘੇ ਮਾੜਾ ਜਿਹਾ ਗਰਮ ਕਰਕੇ ਉੱਥੇ ਲਾ ਦਿਓ ਜੇ ਕੋਈ ਤੁਹਾਡੇ ਮਿਲਟਰੀ ਵਾਲੇ ਆਉਂਦੇ ਆ ਤਾਂ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹੋ ਹਾਂ ਜਾਂ ਨਾਂ ਦੇ ਵਿੱਚ ਹੀ ਜਵਾਬ ਦਿਓ ਉਹ ਹਦਾਇਤ ਕਰਦਾ ਮੈਂ ਹੈਰਾਨ ਸੀ ਮੈਂ ਕਿਹਾ ਯਾਰ ਇਹ ਕਵਿਤਾ ਕਿੱਧਰ ਨੂੰ ਜਾ ਰਹੀ ਆ ਪਰ ਅੰਤ 'ਤੇ ਜਿਸ ਵੇਲੇ ਉਹ ਕਹਿੰਦਾ ਨਾ ਕਹਿੰਦਾ ਕਿ ਬਸ ਥੋੜ੍ਹੇ ਦਿਨਾਂ ਦੀ ਗੱਲ ਏ ਮਾਈ ਗੋਡ ਤੁਹਾਡਾ ਗੱਚ ਭਰਿਆ ਆਉਂਦਾ ਕਹਿੰਦਾ ਬਸ ਥੋੜ੍ਹੇ ਦਿਨਾਂ ਦੀ ਗੱਲ ਏ ਤੁਸੀਂ ਕਿਹੜਾ ਸਾਡੇ ਵਾਂਗ ਕਰਫਿਊ ਵਿੱਚ ਉਮਰ ਗੁਜ਼ਾਰ ਮਾਈ ਗੋਡ ਯਾਰ ਉਹ ਸਾਰੀ ਹਦਾਇਤ ਮੈਂ ਕਿਹਾ ਯਾਰ ਠੀਕ ਹੈ ਤੁਸੀਂ ਨੋਰਮਲ 'ਤੇ ਪੜ੍ਹੇ ਜਾਂਦੇ ਆ
ਉਹ ਜਦੋਂ ਕਹਿੰਦਾ ਨਾ ਬਸ ਥੋੜੇ ਦਿਨਾਂ ਦੀ ਗੱਲ ਹੈ ਤੁਸੀਂ ਕਿਹੜਾ ਹਯਾਤੀ ਗੁਜ਼ਾਰਨੀ ਹੈ ਮਾਈ ਗੋਡ ਉਹ ਯਾਨੀ ਸਾਡੇ ਕਿਹੜੇ ਕੰਸਰਨ ਨੇ ਲੋਕਡਾਊਨ ਦੌਰਾਨ ਹਸਨ ਸਾਹਿਬ ਮੈਂ ਪੱਤਰਕਾਰ ਹਾਂ ਹੈਰਾਨ ਰਹਿ ਗਿਆ ਮੈਂ ਆਰਥਿਕਤਾ ਨੂੰ ਕਿਵੇਂ ਝਟਕਾ ਲੱਗਾ ਉਹਦੇ 'ਤੇ ਸਟੋਰੀ ਕਰਨ ਗਿਆ ਅਤੇ ਮੈਂ ਸਪੋਰਟਸ ਗੁੱਡਸ ਦੇ ਉੱਥੇ ਗਿਆ ਤੁਸੀਂ ਹੈਰਾਨ ਮੰਨੋਗੇ ਸਪੋਰਟਸ ਗੁੱਡਸ ਦਾ 400 crore ਦਾ ਕਾਰੋਬਾਰ ਜਲੰਧਰ ਦਾ ਜੰਮੂ ਕਸ਼ਮੀਰ ਦੇ ਨਾਲ ਜਿਸ ਵੇਲੇ ਉੱਥੇ ਉਹ ਸਾਰੇ ਦੇ ਸਾਰੇ ਹਾਲਾਤ ਹੋਏ ਸਾਰਾ ਕਾਰੋਬਾਰ ਠੱਪ ਹੋ ਗਿਆ ਉੱਥੇ ਸਿਰਫ ਤੇ ਸਿਰਫ ਕੈਰਮ ਬੋਰਡ ਜਾ ਰਹੇ ਸੀ ਸਿਰਫ ਕੈਰਮ ਬੋਰਡ ਇਨਡੋਰ ਗੇਮ ਘਰ ਬੈਠੇ ਅੰਦਰ ਵੜ ਕੇ ਤੁਸੀਂ ਜੇ ਸਕਰਪਿਊ ਦੀ ਹਯਾਤੀ ਦੀ ਗੱਲ ਇਹ ਪੋਇਟ ਕਰਦਾ ਵਿਵੇਕ ਉਹ ਕੈਰਮ ਬੋਰਡ ਮੈਨੂੰ ਜਿਸ ਵੇਲੇ ਉਹਨਾਂ ਨੇ ਦੱਸਿਆ ਮੈਂ ਕਿਹਾ ਯਾਰ ਤੁਸੀਂ ਸੋਚ ਵੀ ਨਹੀਂ ਸਕਦੇ ਉਸ ਲੈਵਲ 'ਤੇ ਜਾ ਕੇ ਕਿ ਕਿਹੋ ਜਿਹੇ ਦੁੱਖਾਂ ਅਸੀਂ ਇੱਥੇ ਲੋਕਡਾਊਨ ਸਾਡੇ ਕੋਲ ਨੈੱਟ ਵੀ ਸੀਗਾ ਅਸੀਂ ਆਉਂਦੇ ਜਾਂਦੇ ਵੀ ਸੀ ਸਾਨੂੰ ਪਾਸ ਵੀ ਮਿਲੇ ਹੋਏ ਸੀਗੇ ਉੱਥੇ ਕੀ ਬੀਤਦਾ ਹੋਏਗਾ ਉਹਨਾਂ ਲੋਕਾਂ ਦੇ ਨਾਲ ਅਸੀਂ ਫੀਲ ਕਰ ਸਕਦੇ ਹਾਂ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਸੋ ਉਹ ਸਾਰੇ ਕੰਸਰਨ ਜੇ ਐੱਨ ਯੂ ਦੇ ਜਾਮੀਆਂ ਇਸਲਾਮੀਆਂ ਦੇ ਔਰ ਫਿਰ ਉਹ ਜਾਮੀਆਂ ਦਾ ਜਿਹੜਾ ਮਸ਼ਹੂਰ ਹੋ ਗਿਆ ਸੀ ਭਾਜੀ ਹੋਰਾਂ ਨੇ ਉਹਦੇ ਬੋਲ ਵੀ ਦੱਸੇ ਆ ਕਿ ਮੈਂ ਝੂਠ ਬੋਲਿਆ ਵਾਲਾ ਗੀਤ ਉਹ ਵੀ ਹਾਜ਼ਰ ਹੈ ਕਿਤੇ ਨਾ ਕਿਤੇ ਸਮੂਹਿਕ ਗਾਨ ਦੇ ਤੌਰ ਦੇ ਉੱਤੇ ਡਾਕਟਰ ਪਾਲ ਕੌਰ ਹੋਰਾਂ ਵਰਗੇ ਆ ਮੱਖਣ ਮਾਨ ਭਾਜੀ ਉਹ ਤੁਹਾਨੂੰ ਪੋਇਮ ਚਾਪੀਆਂ ਸੁਣਾਉਣਗੇ ਉਹਨਾਂ ਦਾ ਦੀਪ ਦਿਲਵਰ ਆਇਆ ਹੋਇਆ ਮੇਰਾ ਵੀਰ ਕਿਤਾਬਾਂ ਵੇਚਦਾ ਪਰ ਕਿਤੇ ਨਾ ਕਿਤੇ ਹਿਰਖ ਮੱਠਾ ਕਰਦਾ ਉਹਦੀ ਵੀ ਪੋਇਮ ਮੈਂ ਦੇਖ ਕੇ ਮੈਨੂੰ ਖੁਸ਼ੀ ਵੀ ਹੋਈ ਮੈਂ ਹੈਰਾਨ ਵੀ ਹੋਇਆ ਕਿ ਯਾਰ ਇਹ ਠੀਕ ਹੈ ਕਿਤੇ ਨਾ ਕਿਤੇ ਜਦੋਂ ਲੜਨਾ ਹੁੰਦਾ ਨਾ ਫਿਰ ਉਹ ਨਾ ਹੋਵੇ ਯਾਰ ਐਡੀ ਵੀ ਕਿਹੜਾ ਵੀ ਅਸੀਂ ਉਹਦੀ ਸਾਹਿਤਕ ਉਹ ਦੇਖਣਾ ਹੁੰਦਾ ਆ ਵੀ ਉਹ ਖਰੀ ਉਤਰਦੀ ਜਾਂ ਨਹੀਂ ਉਤਰਦੀ ਕਈ ਵਾਰੀ ਗੱਲ ਕਹਿ ਦੇਣੀ ਚਾਹੀਦੀ ਆ ਆਪਣੀ ਔਰ ਉਹਨੇ ਬੜੀ ਸ਼ਿੱਦਤ ਦੇ ਨਾਲ ਕਹੀ ਹੋਈ ਆ ਜਸਵੰਤ ਜ਼ਫਰਵਣਾ ਵਰਗੇ ਲੋਕ ਖਟਕੜ ਹੋਰਾਂ ਵਰਗੇ ਲੋਕ ਜਿਹੜੇ ਸਾਰੇ ਇਹਦੇ ਵਿੱਚ ਜਿਹੜੇ ਮੈਂ ਨਾਂ ਪੜ੍ਹ ਰਿਹਾ ਸੀ ਸਵਰਨ ਧਾਲੀਵਾਲ ਸੁਰਿੰਦਰ ਰਾਮਪੁਰੀ ਜਸਵਿੰਦਰ ਹੋਰਾਂ ਦੀ ਗਜ਼ਲ ਹੈ ਸ਼ਬਦੀਸ਼ ਹੈ ਸੁਸ਼ੀਲ ਦਸਾਂਝ ਹੋਰ ਸਾਰੇ ਬਹੁਤ ਸਾਰੇ ਨਾਮ ਨੇ ਜਿਹਨਾਂ ਨੂੰ ਬੜੇ ਇੱਜ਼ਤ ਦੇ ਨਾਲ ਮੈਂ ਸਤਿਕਾਰ ਦੇ ਨਾਲ ਇਸ ਕਿਤਾਬ ਦਾ ਸੱਚੀ ਮੁੱਚੀ ਹੋਈ ਮੁਲਕ ਭਾਜੀ ਹੋਣੀ ਵਧਾਈ ਦੇ ਹੱਕਦਾਰ ਹੈ ਅਸੀਂ ਇਹਨਾਂ ਦੇ ਕਦਰਦਾਨ ਹਾਂ ਇਹਨਾਂ ਨੂੰ ਸੁਣ ਸੁਣ ਕੇ ਅਸੀਂ ਲਿਖਣਾ ਸ਼ੁਰੂ ਕੀਤਾ ਸੀਗਾ ਇਹਨਾਂ ਦੇ ਲੈਕਚਰ ਸੁਣ ਕੇ ਅਤੇ ਸਾਡਾ ਇੱਕ ਦੋਸਤ ਕਹਿੰਦਾ ਜੀ ਹੋਰ ਕੁਛ ਹੋਵੇ ਨਾ ਹੋਵੇ ਕਾਮਰੇਡਾਂ ਦੇ ਲੈਕਚਰ ਸੁਣ ਕੇ ਨਾ ਸਾਈਕਲ ਬਹੁਤ ਤੇਜ਼ ਚੱਲਦੀ ਉਹ ਸਾਈਕਲ ਅਸੀਂ ਵੀ ਤੇਜ਼ ਚਲਾਈ ਇਹਨਾਂ ਦੀ ਬਟ ਇਹ ਸੱਚੀ ਮੁੱਚੀ ਹੋਈ ਮਤਲਬ ਮੈਨੂੰ ਸ਼ਰਮ ਆਉਂਦੀ ਸੀ ਕਿ ਯਾਰ ਅਸੀਂ ਨਹੀਂ ਪੰਜਾਬੀ ਵਾਲੇ ਕਰਦੇ ਇਸ ਕਿਤਾਬ ਨੂੰ ਮੈਂ ਦੱਸ ਸਕਦਾ ਯਾਰ ਨਹੀਂ ਪੰਜਾਬੀ ਵਾਲੇ ਥੈਂਕ ਯੂ ਹਦਾਇਤ ਮੈਂ ਕਿਹਾ ਯਾਰ ਆਹ ਠੀਕ ਹੈ ਤੁਸੀਂ ਨੋਰਮਲ ਤਾਂ ਪੜ੍ਹੇ ਜਾਂਦੇ ਆ ਉਹ ਜਦੋਂ ਕਹਿੰਦਾ ਨਾ ਬਸ ਥੋੜ੍ਹੇ ਦਿਨਾਂ ਦੀ ਗੱਲ ਹੈ ਤੁਸੀਂ ਕਿਹੜਾ ਹਯਾਤੀ ਗੁਜ਼ਾਰਨੀ ਹੈ ਮਾਈ ਗੋਡ ਉਹ ਯਾਨੀ ਸਾਡੇ ਕਿਹੜੇ ਕੰਸਰਨ ਨੇ ਲੋਕਡਾਊਨ ਦੌਰਾਨ ਹਸਨ ਸਾਹਿਬ ਮੈਂ ਪੱਤਰਕਾਰ ਹਾਂ ਹੈਰਾਨ ਰਹਿ ਗਿਆ ਮੈਂ ਆਰਥਿਕਤਾ ਨੂੰ ਕਿਵੇਂ ਝਟਕਾ ਲੱਗਾ ਉਹਦੇ 'ਤੇ ਸਟੋਰੀ ਕਰਨ ਗਿਆ ਅਤੇ ਮੈਂ ਸਪੋਰਟਸ ਗੁੱਡਸ ਦੇ ਉੱਥੇ ਗਿਆ ਤੁਸੀਂ ਹੈਰਾਨ ਮੰਨੋਗੇ ਸਪੋਰਟਸ ਗੁੱਡਸ ਦਾ 400 crore ਦਾ ਕਾਰੋਬਾਰ ਜਲੰਧਰ ਦਾ ਜੰਮੂ ਕਸ਼ਮੀਰ ਦੇ ਨਾਲ ਜਿਸ ਵੇਲੇ ਉੱਥੇ ਉਹ ਸਾਰੇ ਦੇ ਸਾਰੇ ਹਾਲਾਤ ਹੋਏ ਸਾਰਾ ਕਾਰੋਬਾਰ ਠੱਪ ਹੋ ਗਿਆ ਉੱਥੇ ਸਿਰਫ ਤੇ ਸਿਰਫ ਕੈਰਮ ਬੋਰਡ ਜਾ ਰਹੇ ਸੀ ਸਿਰਫ ਕੈਰਮ ਬੋਰਡ ਇਨਡੋਰ ਗੇਮ ਘਰ ਬੈਠੇ ਅੰਦਰ ਵੜ ਕੇ ਤੁਸੀਂ ਜੇ ਸਕਰਪਿਊ ਦੀ ਹਯਾਤੀ ਦੀ ਗੱਲ ਇਹ ਪੋਇਟ ਕਰਦਾ ਵਿਵੇਕ ਉਹ ਕੈਰਮ ਬੋਰਡ ਮੈਨੂੰ ਜਿਸ ਵੇਲੇ ਉਹਨਾਂ ਨੇ ਦੱਸਿਆ ਮੈਂ ਕਿਹਾ ਯਾਰ ਤੁਸੀਂ ਸੋਚ ਵੀ ਨਹੀਂ ਸਕਦੇ ਉਸ ਲੈਵਲ 'ਤੇ ਜਾ ਕੇ ਕਿ ਕਿਹੋ ਜਿਹੇ ਦੁੱਖਾਂ ਅਸੀਂ ਇੱਥੇ ਲੋਕਡਾਊਨ ਸਾਡੇ ਕੋਲ ਨੈੱਟ ਵੀ ਸੀਗਾ ਅਸੀਂ ਆਉਂਦੇ ਜਾਂਦੇ ਵੀ ਸੀ ਸਾਨੂੰ ਪਾਸ ਵੀ ਮਿਲੇ ਹੋਏ ਸੀਗੇ ਉੱਥੇ ਕੀ ਬੀਤਦਾ ਹੋਏਗਾ ਉਹਨਾਂ ਲੋਕਾਂ ਦੇ ਨਾਲ ਅਸੀਂ ਫੀਲ ਕਰ ਸਕਦੇ ਹਾਂ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਹੀ ਸੋ ਉਹ ਸਾਰੇ ਕੰਸਰਨ ਜੇ ਐੱਨ ਯੂ ਦੇ ਜਾਮੀਆਂ ਇਸਲਾਮੀਆਂ ਦੇ ਔਰ ਫਿਰ ਉਹ ਜਾਮੀਆਂ ਦਾ ਜਿਹੜਾ ਮਸ਼ਹੂਰ ਹੋ ਗਿਆ ਸੀ ਭਾਜੀ ਹੋਰਾਂ ਨੇ ਉਹਦੇ ਬੋਲ ਵੀ ਦੱਸੇ ਆ ਕਿ ਮੈਂ ਝੂਠ ਬੋਲਿਆ ਵਾਲਾ ਗੀਤ ਉਹ ਵੀ ਹਾਜ਼ਰ ਹੈ ਕਿਤੇ ਨਾ ਕਿਤੇ ਸਮੂਹਿਕ ਗਾਨ ਦੇ ਤੌਰ ਦੇ ਉੱਤੇ ਡਾਕਟਰ ਪਾਲ ਕੌਰ ਹੋਰਾਂ ਵਰਗੇ ਆ ਮੱਖਣ ਮਾਨ ਭਾਜੀ ਉਹ ਤੁਹਾਨੂੰ ਪੋਇਮ ਚਾਪੀਆਂ ਸੁਣਾਉਣਗੇ ਉਹਨਾਂ ਦਾ ਦੀਪ ਦਿਲਵਰ ਆਇਆ ਹੋਇਆ ਮੇਰਾ ਵੀਰ ਕਿਤਾਬਾਂ ਵੇਚਦਾ ਪਰ ਕਿਤੇ ਨਾ ਕਿਤੇ ਹਿਰਖ ਮੱਠਾ ਕਰਦਾ ਉਹਦੀ ਵੀ ਪੋਇਮ ਮੈਂ ਦੇਖ ਕੇ ਮੈਨੂੰ ਖੁਸ਼ੀ ਵੀ ਹੋਈ ਮੈਂ ਹੈਰਾਨ ਵੀ ਹੋਇਆ ਕਿ ਯਾਰ ਇਹ ਠੀਕ ਹੈ ਕਿਤੇ ਨਾ ਕਿਤੇ ਜਦੋਂ ਲੜਨਾ ਹੁੰਦਾ ਨਾ ਫਿਰ
ਉਹ ਨਾ ਹੋਵੇ ਯਾਰ ਐਡੀ ਵੀ ਜਿਹੜਾ ਵੀ ਅਸੀਂ ਉਹ ਉਹਦੀ ਸਾਹਿਤਿਕ ਉਹ ਦੇਖਣਾ ਹੁੰਦਾ ਆ ਵੀ ਉਹ ਖਰੀ ਉਤਰਦੀ ਜਾਂ ਨਹੀਂ ਉਤਰਦੀ, ਕਈ ਵਾਰੀ ਗੱਲ ਕਹਿ ਦੇਣੀ ਚਾਹੀਦੀ ਆ ਆਪਣੀ। ਔਰ ਉਹਨੇ ਬੜੀ ਸ਼ਿੱਦਤ ਦੇ ਨਾਲ ਕਹੀ ਹੋਈ ਆ, ਜਸਵੰਤ ਜ਼ਫਰਵਣਾ ਵਰਗੇ ਲੋਕ, ਖਟਕੜ ਹੋਰਾਂ ਵਰਗੇ ਲੋਕ ਜਿਹੜੇ ਸਾਰੇ ਸਾਰੇ ਇਹਦੇ ਵਿੱਚ ਜਿਹੜੇ ਮੈਂ ਨਾਂ ਪੜ੍ਹ ਰਿਹਾ ਸੀ, ਸਵਰਨ ਧਾਲੀਵਾਲ, ਇਵਨ ਸੁਰਿੰਦਰ ਰਾਮਪੁਰੀ, ਜਸਵਿੰਦਰ ਹੋਰਾਂ ਦੀ ਗਜ਼ਲ ਹੈ, ਸ਼ਬਦੀਸ਼ ਹੈ, ਸੁਸ਼ੀਲ ਦਸਾਂਝ, ਹੋਰ ਸਾਰੇ ਸਾਰੇ ਬਹੁਤ ਸਾਰੇ ਨਾਮ ਨੇ ਜਿਨ੍ਹਾਂ ਨੂੰ ਬੜੇ ਇੱਜ਼ਤ ਦੇ ਨਾਲ ਮੈਂ ਸਤਿਕਾਰ ਦੇ ਨਾਲ ਇਸ ਕਿਤਾਬ ਦਾ ਸੱਚੀ ਮੁੱਚੀ ਹੋਈ ਮੁਲਕ ਭਾਅ ਜੀ ਹੋਣੀ ਵਧਾਈ ਦੇ ਹੱਕਦਾਰ ਹੈ। ਅਸੀਂ ਇਹਨਾਂ ਦੇ ਕਦਰਦਾਨ ਹਾਂ, ਇਹਨਾਂ ਨੂੰ ਸੁਣ ਸੁਣ ਕੇ ਅਸੀਂ ਲਿਖਣਾ ਸ਼ੁਰੂ ਕੀਤਾ ਸੀਗਾ ਇਹਨਾਂ ਦੇ ਲੈਕਚਰ ਸੁਣ ਕੇ। ਅਤੇ ਸਾਡਾ ਇੱਕ ਦੋਸਤ ਕਹਿੰਦਾ ਜੀ ਹੋਰ ਕੁਛ ਹੋਵੇ ਨਾ ਹੋਵੇ ਕਾਮਰੇਡਾਂ ਦੇ ਲੈਕਚਰ ਸੁਣ ਕੇ ਨਾ ਸਾਈਕਲ ਬਹੁਤ ਤੇਜ਼ ਚੱਲਦੀ, ਉਹ ਸਾਈਕਲ ਅਸੀਂ ਵੀ ਤੇਜ਼ ਚਲਾਈ ਇਹਨਾਂ ਦੀ। ਬਟ ਇਹ ਇਹ ਸੱਚੀ ਮੁੱਚੀ ਹੋਈ, ਮਤਲਬ ਮੈਨੂੰ ਸ਼ਰਮ ਆਉਂਦੀ ਸੀ ਕਿ ਯਾਰ ਅਸੀਂ ਨਹੀਂ ਪੰਜਾਬੀ ਵਾਲੇ ਕਰਦੇ, ਇਸ ਕਿਤਾਬ ਨੂੰ ਮੈਂ ਦੱਸ ਸਕਦਾ ਯਾਰ ਨਹੀਂ ਪੰਜਾਬੀ ਵਾਲੇ ਕਰਦੇ। ਥੈਂਕ ਯੂ।